दास रणजीत सिंह विद्यार्थी दमदमी टकसाल मुख सेवादार सिख यूथ फैडरेशन भिंडरावाला तो ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਿਆ? ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। दास रणजीत सिंह विद्यार्थी दमदमी टकसाल मुख सेवादार सिख यूथ फैडरेशन भिंडरावाला तो ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਿਆ? ਦੇਖੋ ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ।
ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਮੈਂ ਉੱਥੇ ਅੰਦਰ ਸਾਡੇ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਮੈਂ ਉੱਥੇ ਅੰਦਰ ਸਾਡੇ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ
ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੋਈ ਪਤਾ ਲੱਗਾ? ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ
ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ। ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ। ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗੇ। ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗੇ। ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ।
ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਹਮਣੇ ਸਾਡੇ ਉੱਥੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਹਮਣੇ ਸਾਡੇ ਉੱਥੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ
ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ। ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ। ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ। ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ। ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੀ ਪਤਾ ਲੱਗਿਆ? ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਇਹ ਲੱਗਿਆ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ
ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ। ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਿਆ। ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਿਆ। ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਇਹ ਲੱਗਿਆ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਿਆ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ।
ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਮੈਂ ਸਾਡੇ ਉੱਥੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਉੱਥੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ
ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ। ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ। ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ
ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ। ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ।
ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਇਹ ਲੱਗਿਆ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਏ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਏ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਦੇਖੋ ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ।
ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ
ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ ਇਹ ਸ਼੍ਰੋਮਣੀ ਕਮੇਟੀ ਦੱਸੇ ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ ਇਹ ਸ਼੍ਰੋਮਣੀ ਕਮੇਟੀ ਦੱਸੇ ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੋਈ ਪਤਾ ਲੱਗਾ? ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ
ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ
ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੀ ਪਤਾ ਲੱਗਾ? ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ।
ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ। ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ। ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ।
ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਸਾਡੇ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ
ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ।
ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਮੈਂ ਉੱਥੇ ਅੰਦਰ ਸਾਡੇ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਮੈਂ ਉੱਥੇ ਅੰਦਰ ਸਾਡੇ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ
ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ। ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ।
ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ। ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਇਹ ਲੱਗਾ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ।
ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ
ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ। ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ। ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ। ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ। ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ। ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ, ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ।
ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਇਹ ਲੱਗਿਆ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ।
ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ
ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਇਹ clear ਹੋ ਪ੍ਰਦਰਸ਼ਨੀ ਜਾਊਗਾ। ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ ਇਹ ਸ਼੍ਰੋਮਣੀ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ। ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ। ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ।
ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਹਮਣੇ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ
ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਇਹ ਲੱਗਿਆ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ।
ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਉੱਥੇ ਅੰਦਰ ਸਾਡੇ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ
ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ। ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ। ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ। ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀ ਦਾ ਬੰਦਾ ਹੀ ਕੋਈ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ
ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ।
ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ
ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਇਹ clear ਹੋ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ।
ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਮੈਂ ਉੱਥੇ ਅੰਦਰ ਸਾਡੇ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਮੈਂ ਉੱਥੇ ਅੰਦਰ ਸਾਡੇ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ
ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ। ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ। ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ। ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ, ਉਹ ਵੀ ਅੰਦਰ ਸੀ। ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ।
ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਮੈਂ ਸਾਡੇ ਉੱਥੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਮੈਂ ਉੱਥੇ ਅੰਦਰ ਸਾਡੇ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ
ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ। ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ। ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ, ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ
ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ ਇਹ ਸ਼੍ਰੋਮਣੀ ਕਮੇਟੀ ਦੱਸੇ ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ ਇਹ ਸ਼੍ਰੋਮਣੀ ਕਮੇਟੀ ਦੱਸੇ ਸ਼੍ਰੋਮਣੀ ਕਮੇਟੀ ਦੱਸੇਗੀ ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ ਕੋਈ ਮੋਨਾ ਬੰਦਾ ਸੀ ਭਈਆ ਲੱਗ ਰਿਹਾ ਆ ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ ਕਿਸ ਕੰਮ ਵਾਸਤੇ ਭੇਜਿਆ ਸੀ ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ ਕਿੱਦਾਂ ਕੀਤਾ ਜਾਵੇਗਾ ਇਹਨੂੰ ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ਏਡੀਸੀਪੀ ਉਹ ਵੀ ਅੰਦਰ ਸੀ ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ
ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰ ਵਾਲੇ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਦੇਖੋ ਪਹਿਲਾਂ ਵੀ ਸਾਡੇ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ
ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ, ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ, ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ, ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ। ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ, ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੋਈ ਪਤਾ ਲੱਗਾ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਇਹ ਸ਼੍ਰੋਮਣੀ ਦੇਖੋ ਕਮੇਟੀ ਇਹ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP, ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ। ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ, ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।
ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ, ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ। ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ। ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ।
ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਉੱਥੇ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਤੋਂ ਅੱਜ ਕਿਸੇ ਪਾਪੀ ਨੇ ਕਿਸੇ ਦੁਸ਼ਟ ਨੇ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਉਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਚਾਹੀ, ਪਰ ਮੌਕੇ ਦੇ ਉੱਤੇ ਸੰਗਤ ਨੇ ਕਾਬੂ ਕਰ ਲਿਆ ਤੇ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਉਹਦੀ ਇੰਨੀ ਕੁੱਟਮਾਰ ਹੋਈ ਕਿ ਅੱਜ ਇਹ ਮੈਨੇਜਰ ਦੇ ਦੱਸਣ ਅਨੁਸਾਰ ਮੈਨੇਜਰ ਗੁਰਿੰਦਰ ਸਿੰਘ ਮੱਥਰੇਵਾਲ ਉਹਨਾਂ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ ਤੇ ਸੰਗਤ ਨੇ ਇਸ ਫੈਸਲੇ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਆ, ਕਿਉਂਕਿ ਜੇ ਇਹੀ ਬੰਦਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਪੁਲਿਸ ਨੇ ਥੋੜੇ ਦਿਨਾਂ ਬਾਅਦ ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡ ਦੇਣਾ ਸੀ। ਪਰ ਸੰਗਤ ਦੀ ਇਹ ਮੰਗ ਸੀ ਕਿ ਇਹ ਬੰਦੇ ਦੇ ਦੁਸ਼ਟ ਦੇ ਟੁਕੜੇ ਟੁਕੜੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਨ ਦਰਬਾਰ ਸਾਹਿਬ ਦੇ ਬਾਹਰਵਾਨ ਦੀ ਪ੍ਰਦਰਸ਼ਨੀ ਲਾਈ ਜਾਵੇ। ਏਜੰਸੀਆਂ ਦਾ ਬੰਦਾ ਹੀ ਕੀ ਪਤਾ ਲੱਗਿਆ? ਇਹ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੱਸੇਗੀ, ਪਰ ਉਹ ਕੋਈ ਜਿਹੜਾ ਬਾਹਰੀ ਬੰਦਾ ਸੀ, ਕੋਈ ਮੋਨਾ ਬੰਦਾ ਸੀ, ਭਈਆ ਲੱਗ ਰਿਹਾ ਆ। ਹਾਲੇ ਇਹ ਨਹੀਂ ਪਤਾ ਲੱਗਾ ਕਿ ਉਹਨੂੰ ਕਿੰਨੇ ਭੇਜਿਆ, ਕਿਸ ਕੰਮ ਵਾਸਤੇ ਭੇਜਿਆ ਸੀ, ਕਿੰਨੇ ਉਹਨੂੰ ਪੈਸੇ ਦਿੱਤੇ ਗਏ ਆ। ਕਿੱਦਾਂ ਕੀਤਾ ਜਾਵੇਗਾ ਇਹਨੂੰ? ਦੇਖੋ ਇਹ ਸ਼੍ਰੋਮਣੀ ਕਮੇਟੀ ਦੱਸੇਗੀ, ਕਿਉਂਕਿ ਪਹਿਲਾਂ ਬੰਦਾ ਉਹਨਾਂ ਦੇ ਹਵਾਲੇ ਰਿਹਾ ਆ, ਉਹਨਾਂ ਨੇ ਕੁੱਟਮਾਰ ਕਰਕੇ ਬਕਾਇਆ ਹੋਵੇਗਾ। ਪੁਲਿਸ ਦੇ ਅੰਦਰ ਜਿਹੜਾ ਹਰਪਾਲ ਸਿੰਘ ਸੀ ADCP ਉਹ ਵੀ ਅੰਦਰ ਸੀ, ਪਰ ਮੈਨੇਜਰ ਦੇ ਦੱਸਣ ਅਨੁਸਾਰ ਉਹ ਜਿਹੜਾ ਬੰਦਾ ਆ ਉਹ ਮਰ ਚੁੱਕਾ ਆ। ਸੰਗਤ ਦੀ ਵੀ ਇਹ ਮੰਗ ਸੀ ਕਿ ਉਹਦੇ ਟੁਕੜੇ ਟੁਕੜੇ ਕਰਕੇ ਤੇ ਦਰਬਾਰ ਸਾਹਿਬ ਦੇ ਬਾਹਰ ਪ੍ਰਦਰਸ਼ਨੀ ਲਾਈ ਜਾਵੇ, ਪਤਾ ਲੱਗੇ ਕੌਮ ਨੂੰ ਕਿ ਸਾਡੇ ਧਰਮ ਉੱਤੇ ਕਿਸੇ ਨੇ ਹਮਲਾ ਕੀਤਾ ਸੀ ਤੇ ਸਿੰਘਾਂ ਨੇ 18ਵੀਂ ਸਦੀ ਵਾਲੀ ਜਿਹੜੀ ਸਜ਼ਾ ਆ ਉਹ ਉਹਨੂੰ ਦਿੱਤੀ ਆ। ਬਾਬਾ ਜੀ ਸੋਚ ਦੇਖੋ ਪਹਿਲਾਂ ਵੀ ਸਾਡੇ ਅੰਦਰ ਆ 5-6 ਸਾਲ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀ। ਆ ਬਰਗਾੜੀ ਕਾਂਡ ਵਾਲੇ ਜਿੰਨੇ ਵੀ ਪਾਪੀ ਆ ਉਹ ਵੀ ਸਾਰੇ ਜੇਲ੍ਹਾਂ ਤੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਆ। ਜਿਵੇਂ ਉਹ ਮਹਿੰਦਰਪਾਲ ਬਿੱਟੂ ਨੂੰ ਸਿੰਘਾਂ ਨੇ ਜੇਲ੍ਹ ਦੇ ਵਿੱਚ ਸਜ਼ਾ ਦਿੱਤੀ ਸੀ, ਅੱਜ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਬੰਦੇ ਨੂੰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਆ। ਸੋ ਜਿੰਨਾ ਚਿਰ ਤੱਕ ਖਾਲਸਾਈ ਰਵਾਇਤਾਂ ਅਨੁਸਾਰ ਇਹ ਪਾਪੀ ਨਹੀਂ ਝਟਕਾਏ ਜਾਣਗੇ ਉਹਨਾਂ ਚਿਰ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਹਰੇਕ ਸਿੱਖ ਨੂੰ ਆਪਣਾ ਜਿਹੜਾ ਫਰਜ਼ ਆ ਉਹ ਪਹਿਚਾਨਣਾ ਚਾਹੀਦਾ ਹੈ ਤੇ ਪਾਪੀ ਨੂੰ ਜਿਹੜੀ ਸਜ਼ਾ ਇਸੇ ਤਰ੍ਹਾਂ ਹੀ ਦੇਣੀ ਚਾਹੀਦੀ ਆ।